ਤਾਂ ਹਾਂਜੀ ਵੈਲਕਮ ਗਾਇਜ਼, ਕੀ ਹਾਲ ਚਾਲ? ਵਧੀਆ ਹੋਣਗੇ ਤੁਸੀਂ। ਤੇ ਅੱਜ ਆਪਾਂ ਹਾਜ਼ਰ ਹੋਏ ਜੀ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵੈਸੇ ਕੰਮ ਕਰਨ ਤਾਂ ਹੈ ਨਹੀਂ, ਅੱਜ ਵੈਸੇ ਗਰਮੀ ਬਹੁਤ ਹੋ ਗਈ, 2-3 ਦਿਨ ਹੋ ਗਏ 43-45 ਟੈਂਪਰੇਚਰ ਹੋ ਰਹਿ ਰਿਹਾ ਤੇ ਬਹੁਤ ਬੁਰੇ ਹਾਲ ਆ। AC ਵੀ ਕੰਮ ਨਹੀਂ ਕਰਦੇ ਪਏ ਹੈਗੇ। ਅੱਜ ਆਫਿਸ ਦਾ ਦੇਖਦੇ ਆ ਕਿ ਸ਼ਡਿਊਲ ਕੀ ਹੈ ਅੱਜ ਦਾ। ਹੋਪ ਤੁਹਾਨੂੰ ਲਾਸਟ ਵੀਡੀਓ ਵਧੀਆ ਲੱਗੀ ਹੋਊਗੀ, ਜੋ ਫਤਿਹਗੜ੍ਹ ਦਾ ਅਸੀਂ ਟ੍ਰਿਪ ਕੱਢਿਆ ਸੀਗਾ। ਇੱਦਾਂ ਹੀ ਆਪਾਂ ਅੱਗੇ ਟ੍ਰਿਪ ਕੱਢਦੇ ਰਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣਾ ਜੋ ਵਲੌਗਿੰਗ ਐਕਸਪੀਰੀਅੰਸ ਹੋਏਗਾ, ਕਿੱਦਾਂ ਰਹੇਗਾ। ਤਾਂ ਚਲੋ ਅੱਜ ਦੀ ਸ਼ੁਰੂਆਤ ਕਰਦੇ ਹਾਂ। ਤਾਂ ਹਾਂਜੀ ਟਾਈਮ ਹੋ ਰਿਹਾ 6:30 ਵਜੇ। ਆਪਾਂ ਜਾਵਾਂਗੇ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਆਫਿਸ ਤੋਂ ਲੇਟ ਹੋ ਗਏ ਸੀ ਤਾਂ ਕਰਕੇ ਟਾਈਮ ਨਹੀਂ ਲੱਗਿਆ। ਆਫਿਸ ਦਾ ਬਹੁਤ ਕੰਮ ਸੀਗਾ, ਵਲੌਗ ਸ਼ੂਟ ਨਹੀਂ ਕਰ ਪਾਏ ਆਪਾਂ ਡੇਲੀ ਵਲੌਗ ਤਾਂ ਪਾ ਨਹੀਂ ਸਕਦੇ, ਬਟ ਹੁਣ ਆਪਾਂ ਜੋ ਵਲੌਗ ਹੋਣਗੇ ਉਹ ਵੀਕਲੀ ਪਾਇਆ ਕਰਾਂਗੇ। ਵੀਕ ਦੇ ਵਿੱਚ 1 ਜਾਂ 2 ਹੋਇਆ ਕਰਨਗੇ, ਪਰ ਵਧੀਆ ਹੋਇਆ ਕਰਨਗੇ। ਜਿਹੜਾ ਮੇਰਾ ਫਰੈਂਡ ਹੁੰਦਾ ਮੇਰੇ ਨਾਲ, ਦਿਲਪ੍ਰੀਤ, ਉਹ ਜਾ ਰਿਹਾ ਨਾਲ। ਤਾਂ ਹਾਂਜੀ ਜੋ ਲਾਸਟ ਵਲੌਗ ਚੱਲ ਰਿਹਾ ਸੀਗਾ ਆਪਣਾ, ਉਹ ਕੰਪਲੀਟ ਕਰਨਾ ਸੀ ਤੇ ਟਾਈਮ ਹੀ ਨਹੀਂ ਮਿਲਦਾ ਪਿਆ। ਤੇ ਅੱਜ ਸੰਡੇ ਫ੍ਰੀ ਸੀ ਤਾਂ ਕਰਕੇ ਆਪਾਂ ਹੁਣ ਵਲੌਗ ਇਹ ਕੰਪਲੀਟ ਕਰਨ ਲੱਗੇ ਹਾਂ। ਤੇ ਮੈਂ ਕੁਝ ਪੁਆਇੰਟ ਲਿਖੇ ਸੀਗੇ, ਮਤਲਬ ਜੋ ਆਪਾਂ ਵਲੌਗ ਦੇ ਵਿੱਚ ਰਿਹਾ, ਮਤਲਬ ਆਪਾਂ ਇਸ ਤੋਂ ਬਾਅਦ ਪੁਆਇੰਟ ਲਿਖ ਕੇ ਹੀ ਆਪਾਂ ਵਲੌਗ ਦੇ ਵਿੱਚ ਸ਼ੂਟ ਕਰਿਆ ਕਰਾਂਗੇ। ਜਿੱਦਾਂ ਮੈਂ ਸ਼ੂਟ ਕਰ ਰਿਹਾ ਸੀਗਾ ਬਾਈਕ 'ਤੇ ਜਾਂਦੇ ਹੋਏ, ਤੇ ਇੱਕਦਮ ਹੀ ਗੱਡੀ ਆਈ ਅੱਗੇ, ਉਹਨੇ ਲੈਫਟ ਸਾਈਡ ਦਾ ਇੰਡੀਕੇਟਰ ਦੇ ਕੇ ਪੌਜ਼ ਕਰ, ਮੈਂ ਮਸਾਂ ਬਚਦੇ ਹੋਏ ਉਹਦੇ ਵਿੱਚ ਵੱਜਣਾ ਸੀਗਾ। ਤੇ ਮੈਂ ਹੋਈ ਗੱਲ ਆ, ਚਲੋ ਅੱਗੇ ਤੋਂ ਧਿਆਨ ਰੱਖਣਾ ਕਿ ਡਰਾਈਵਿੰਗ ਕਰਦੇ ਸਮੇਂ ਵੀਡੀਓ ਸ਼ੂਟ ਨਹੀਂ ਕਰਨੀ। ਤਾਂ ਉਸ ਤੋਂ ਬਾਅਦ ਆਪਣਾ ਜੋ ਰਾੜਾ ਸਾਹਿਬ ਦਾ ਪਲਾਨ ਬਣਿਆ ਸੀਗਾ, ਨੈਕਸਟ ਪੁਆਇੰਟ ਜਿਹੜਾ ਹੈ ਰਾੜਾ ਸਾਹਿਬ ਦਾ ਪਲਾਨ ਬਣਿਆ ਸੀਗਾ। ਤਾਂ ਹਾਂਜੀ ਟਾਈਮ ਹੋ ਰਿਹਾ 6:30 ਵਜੇ। ਆਪਾਂ ਜਾਵਾਂਗੇ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ। ਉਹ ਆਪਾਂ ਰਾੜਾ ਸਾਹਿਬ ਜਾਣਾ ਸੀਗਾ ਮੱਥਾ ਟੇਕਣ। ਤੇ ਐਕਚੁਅਲੀ ਹੋਇਆ ਇੱਦਾਂ, ਜੋ ਮੇਰਾ ਫਰੈਂਡ ਸੀ ਉਹਦੇ ਪਾਪਾ ਕਿਤੇ ਕੰਮ ਚਲੇ ਗਏ ਸੀ ਤੇ ਉਹਨੂੰ ਘਰੇ ਰਹਿਣਾ ਪਿਆ, ਜਿਹਦੇ ਕਰਕੇ ਰਾੜਾ ਸਾਹਿਬ ਸਾਡੇ ਤੋਂ ਜਾ ਨਹੀਂ ਹੋਇਆ। ਤੇ ਇਸ ਤੋਂ ਅਗਲਾ ਪੁਆਇੰਟ ਆ, ਜਿੱਦਾਂ ਆਪਾਂ ਨੈਕਸਟ ਜੋ ਵਲੌਗ ਹੋਏਗਾ, ਆਪਾਂ ਜਾਣਾ ਗੋਲਡਨ ਟੈਂਪਲ ਅੰਮ੍ਰਿਤਸਰ। ਜੀ ਹਾਂ, ਗੋਲਡਨ ਟੈਂਪਲ ਜਾਣਾ ਆਪਾਂ ਅੰਮ੍ਰਿਤਸਰ ਮੱਥਾ ਟੇਕਣ। ਤੇ ਉੱਥੋਂ ਵਲੌਗ ਸ਼ੂਟ ਕਰਾਂਗੇ। 2-3 ਵਲੌਗ ਹੋਣਗੇ, 2 ਜਾਂ 3 ਵਲੌਗ ਹੋਣਗੇ ਜਿਹਦੇ ਵਿੱਚ ਆਪਾਂ ਪੂਰਾ ਅੰਮ੍ਰਿਤਸਰ ਐਕਸਪਲੋਰ ਕਰਾਂਗੇ। ਤੇ ਆਪਣੀ ਜੋ ਜਰਨੀ ਹੋਏਗੀ ਉਹ ਦੇਖਦੇ ਹਾਂ ਕਿੱਦਾਂ ਹੋਏਗੀ, ਤੇ ਤੁਹਾਨੂੰ ਵੀ ਐਂਟਰਟੇਨਮੈਂਟ ਕਰਾਂਗੇ ਪੂਰਾ। ਨਾਲ ਮੇਰਾ ਫਰੈਂਡ ਹੋਏਗਾ ਜੋ ਅਕਸਰ ਤੁਸੀਂ ਦੇਖਿਆ ਹੋਣਾ ਵਲੌਗ ਦੇ ਵਿੱਚ ਰਹਿੰਦਾ, ਤੇ ਇਸ ਵਾਰ ਵੀ ਉਹ ਵਲੌਗ ਦੇ ਵਿੱਚ ਹੋਏਗਾ ਕਿਉਂਕਿ ਉਹ ਮਾਈ ਬੈਸਟ ਫਰੈਂਡ ਆ। ਤੇ ਆਪਾਂ ਸ਼ੂਟ ਕਰਾਂਗੇ। ਜੀ ਹਾਂ, ਤਾਂ ਹਾਂਜੀ ਆਪਣੇ ਲਾਸਟ ਵਲੌਗ ਦੇ ਵਿੱਚ ਬਸ ਇੰਨਾ ਹੀ, ਕਿਉਂਕਿ ਇਹ ਵਲੌਗ ਬਹੁਤ ਛੋਟਾ ਸੀ ਤੇ ਇਹਦੇ ਵਿੱਚ ਜ਼ਿਆਦਾ ਕੰਟੈਂਟ ਨਹੀਂ ਸੀਗਾ, ਕਿਉਂਕਿ ਕੁਝ ਸ਼ੂਟ ਕਰਨ ਨੂੰ ਹੈ ਹੀ ਨਹੀਂ ਸੀਗਾ। ਤੇ ਜ਼ਿਆਦਾਤਰ ਵਲੌਗ ਟਰੈਵਲ 'ਤੇ ਹੁੰਦਾ ਤੇ ਆਪਣੀ ਲਾਈਫ ਬਾਰੇ ਹੁੰਦਾ, ਤੇ ਆਪਣੀ ਲਾਈਫ ਦੇ ਵਿੱਚ ਬਹੁਤ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤਾਂ ਆਪਾਂ ਹਰ ਚੀਜ਼ ਦਿਖਾ ਨਹੀਂ ਸਕਦੇ, ਬਟ ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਆਪਾਂ ਵਲੌਗ ਸ਼ੂਟ ਕਰਾਂਗੇ। ਤੇ ਥੋੜ੍ਹੇ ਟਾਈਮ ਤੱਕ ਆਪਾਂ ਕੈਮਰਾ ਵੀ ਚੇਂਜ ਕਰਾਂਗੇ। ਜੀ ਹਾਂਜੀ, ਆਪਾਂ ਕੈਮਰਾ ਚੇਂਜ ਕਰਾਂਗੇ ਥੋੜ੍ਹੇ ਟਾਈਮ ਤੱਕ, ਕਿਉਂਕਿ ਥੋੜ੍ਹੀ ਜਿਹੀ ਕੁਆਲਿਟੀ ਵੀ ਜ਼ਰੂਰੀ ਆ YouTube ਵਾਸਤੇ। ਕੁਛ ਜੋ ਫੁਟੇਜ ਹੁੰਦੀ ਆ ਮੇਰੇ ਇਸ ਜੋ ਆਈਫੋਨ ਹੈ ਐਪਲ ਐਕਸੈਸ, ਇਹਦੇ ਵਿੱਚ ਆਪਾਂ ਸ਼ੂਟ ਕਰਕੇ ਆਪਣੀ ਵੀਡੀਓ ਦੇ ਵਿੱਚ ਯੂਜ਼ ਕਰਦੇ ਹਾਂ। ਇਹਦਾ ਕੈਮਰਾ ਬਹੁਤ ਵਧੀਆ, ਸਟੈਬਲਾਈਜ਼ਿੰਗ ਬਹੁਤ ਵਧੀਆ, ਕਲਰ ਹੁੰਦੇ ਆ ਉਹ ਵੀ ਬਹੁਤ ਵਧੀਆ ਨੇ ਇਹਦੇ, ਅਤੇ ਆਪਾਂ ਇਹਦੀ ਜੋ ਫੁਟੇਜ ਹੁੰਦੀ ਆ ਆਪਾਂ ਉਹ ਵੀ ਯੂਜ਼ ਕਰਦੇ ਹਾਂ।
हर बारी कैमरा कैरी नहीं कर सकते क्योंकि सब तो वधिया व्लॉग जो डिवाइस है अपने मोबाइल तो व्लॉग तुसीं कर सकते हो। तो कुछ वीडियोज़ आपां अपने मोबाइल तो भी यूज़ कर लेंदे आ ते हर बारी कैमरा जरूरी नहीं होंदा। मैं वार कह रहा हर बारी DSLR जरूरी नहीं होंदा। हर जगह जिथे वधिया फुटेज चाहिए उत्थे तो DSLR ही काम आऊगा क्योंकि उत्थे बुके मोड चाहिए होंदा। जी हाँ जी, मेरा फ्रेंड का मैसेज आ गया, आप हुण चले आ। ओके बाय बाय, टेक केयर। मैं फोन